ਸਤਿ ਸ਼੍ਰੀ ਅਕਾਲ ਜੀ। ਵੈਲਕਮ ਆ ਤੁਹਾਡਾ ਦੇਸੀ ਕੈਨੇਡੀਅਨ ਟਰੱਕਰ ਉੱਤੇ। ਅਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਅਤੇ ਚੜ੍ਹਦੀ ਕਲਾ 'ਚ ਹੋਵੋਗੇ। ਜਿਵੇਂ ਤੁਸੀਂ ਮੇਰੀ ਪਿਛਲੀ ਵੀਡੀਓ ਦੇਖੀ ਸੀ, ਆਪਣਾ ਸਫ਼ਰ ਸੀ ਟੋਰਾਂਟੋ ਟੂ ਕੈਲਗਰੀ, ਉਸੇ ਵੀਡੀਓ ਨੂੰ ਕੰਟੀਨਿਊ ਕਰਦੇ ਹੋਏ ਆਪਾਂ ਦੂਜਾ ਪਾਰਟ ਬਣਾਇਆ, ਕਿਉਂਕਿ ਪਹਿਲਾ ਪਾਰਟ ਕਾਫੀ ਲੰਬਾ ਹੋ ਰਿਹਾ ਸੀ। ਇਸ ਕਰਕੇ ਮੈਨੂੰ 2 ਪਾਰਟ ਬਣਾਉਣੇ ਪਏ। ਇਸ ਪਾਰਟ ਵਿੱਚ ਤੁਸੀਂ ਦੇਖੋਗੇ ਆਪਣਾ ਕੈਲਗਰੀ ਤੋਂ ਟੋਰਾਂਟੋ ਦਾ ਸਫ਼ਰ, ਅਤੇ ਵਾਪਸੀ 'ਤੇ ਆਪਾਂ ਨੂੰ ਵੈਦਰ ਕਾਫੀ ਖ਼ਰਾਬ ਮਿਲਿਆ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਅਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਅਤੇ ਆ ਜਾਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਕੈਲਗਰੀ ਪਹੁੰਚ ਗਏ ਆਪਾਂ। ਸਵੇਰੇ ਲੋਡ ਲਾਤਾ ਸੀ 8 ਵਜੇ, ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਇੱਥੇ ਟਰੱਕ ਸਟਾਪ ਤੇ ਪੈਟਰੋ ਪਾਸ ਤੇ ਆਪਾਂ ਨੂੰ ਹੁਣੀ ਪਿਕਅਪ ਦੀ ਇਨਫੋਰਮੇਸ਼ਨ ਆਈ ਹੈ, ਥੋੜੀ ਦੇਰ ਹੋਈ ਆ। ਤੇ ਆਪਣੀ 1:30 ਵਜੇ ਪਿਕਅਪ ਆ ਵਾਪਸੀ ਦੀ, ਤੇ ਅਜੇ 10:30 ਹੋਏ। ਆਪਾਂ ਥੋੜੀ ਦੇਰ ਤੱਕ ਚੱਲਦੇ ਆ ਪਿਕਅਪ ਤੇ ਲੋਡ ਚੱਕ ਕੇ ਵਾਪਸ ਚੱਲਦੇ ਆ ਟੋਰਾਂਟੋ ਨੂੰ। ਆਪਣਾ ਵਾਪਸੀ ਦਾ ਲੋਡ ਹੈਗਾ ਆ ਫਰੋਜ਼ਨ, ਤੇ ਆਪਾਂ ਰੀਫਰ ਸਾਫ਼ ਕਰਕੇ ਤੇ ਹੁਣ ਆਪਾਂ ਇਹਨੂੰ ਸਟਾਰਟ ਕਰਤਾ। ਤੇ ਟੈਂਪਰੇਚਰ ਆਪਾਂ ਇਹਦਾ -10 ਤੇ ਸੈੱਟ ਕਰ ਦਾਂਗੇ। ਆਪਾਂ ਟਾਈਮ ਨਾਲ ਹੀ ਪਹੁੰਚ ਗਏ ਆ ਪਿਕਅਪ ਤੇ ਆਪਾਂ ਨੂੰ ਆਉਂਦੇ ਹੀ ਡੌਗ ਮਿਲ ਗਈ ਆ। ਅਪੁਆਇੰਟਮੈਂਟ ਤਾਂ ਆਪਣੀ 1:30 ਵਜੇ ਸੀ, ਬਟ ਆਪਾਂ ਨੂੰ 11 ਵਜੇ ਡੌਗ ਮਿਲ ਗਈ ਆ। ਹਲਕੀਆਂ ਫਲਰੀਜ਼ ਪੈ ਰਹੀਆਂ ਤੇ ਕਾਫੀ ਠੰਡੀ ਹਵਾ ਚੱਲ ਰਹੀ ਆ। ਆਪਣੀ ਹੋ ਗਈ ਆ, ਅੱਧਾ ਘੰਟਾ ਵੀ ਨਹੀਂ ਲੱਗਾ ਆਪਾਂ ਨੂੰ। ਤੇ ਹੁਣ ਆਪਾਂ ਲੋਡ ਚੱਕ ਕੇ ਤੇ ਹੁਣ ਆਪਾਂ ਚੱਲਦੇ ਆ ਟੋਰਾਂਟੋ ਨੂੰ। ਹਾਂਜੀ, ਆਪਾਂ ਲੋਡ ਚੱਕ ਕੇ ਚੱਲ ਪਏ ਕੈਲਗਰੀ ਤੋਂ। ਆਪਾਂ ਨੂੰ ਅੱਧੇ ਕੁ ਘੰਟੇ ਦੀ ਲੋਡ ਕਰਤਾ ਉਹਨਾਂ ਨੇ। ਤੇ ਹੁਣ ਆਪਾਂ ਹੈਗੇ ਸਟੋਨੀ ਟ੍ਰੇਲ ਤੇ ਸਟੋਨੀ ਟ੍ਰੇਲ ਤੋਂ ਆਪਾਂ ਲੈਣ ਲੱਗੇ ਟਰਾਂਸ ਕੈਨੇਡਾ ਹਾਈਵੇ ਮੈਡੀਸਨ ਹੈਟ ਵਾਲੇ ਪਾਸੇ ਨੂੰ। ਤੇ ਆਪਣੇ ਹਾਲੇ ਆਪਾਂ ਨੂੰ 5-7 ਮਿੰਟ 10 ਹੀ ਹੋਏ ਤੁਰਿਆਂ ਨੂੰ, ਤੇ ਸਨੋ ਪੈਣੀ ਸ਼ੁਰੂ ਹੋ ਗਈ ਹੈ ਹਲਕੀ। ਚੱਲਦੀ ਫਿਊਲ ਤੇ, ਕਿਉਂਕਿ ਅਲਬਰਟਾ 'ਚ ਤੇਲ ਬਹੁਤ ਜ਼ਿਆਦਾ ਆ। ਤੇ ਇੱਥੇ ਖੇਤੀ ਵੀ ਕਾਫੀ ਹੁੰਦੀ ਆ। ਖੇਤੀ ਹੁੰਦੀ ਇੱਥੇ ਕਣਕ ਦੀ ਹੁੰਦੀ ਆ, ਜਾਂ ਕਨੋਲਾ, ਜਿੱਦਾਂ ਆਪਣੇ ਸਰੋਂ ਹੁੰਦੀ ਆ। ਆਇਲ ਸੀਡ ਹੁੰਦਾ ਕਨੋਲਾ, ਜਿਹੜਾ ਕੁਕਿੰਗ ਲਈ ਯੂਜ਼ ਹੁੰਦਾ ਆ। ਤੇ ਇੱਥੇ ਬਹੁਤ ਜ਼ਿਆਦਾ ਖੇਤੀ ਹੁੰਦੀ ਕਨੋਲਾ ਦੀ। ਸੀਜ਼ਨ ਦੀ ਇੱਕ ਅੱਧੀ ਫਸਲ ਹੁੰਦੀ ਆ, ਜਾਂ ਕਣਕ ਹੁੰਦੀ ਆ ਜਾਂ ਕਨੋਲਾ, ਕਿਉਂਕਿ ਇੱਥੇ ਸਮਰ 3-4 ਮਹੀਨੇ ਦੀ ਹੁੰਦੀ ਆ। ਬਾਕੀ ਸਾਰਾ ਟਾਈਮ ਤਾਂ ਇੱਥੇ ਠੰਡ ਹੀ ਰਹਿੰਦੀ ਆ। ਫਾਰਮਿੰਗ ਦੇ ਨਾਲ ਲੋਕੀ ਇੱਥੇ ਪੋਲਟਰੀ ਦਾ ਕੰਮ ਆ, ਡੇਅਰੀ ਦਾ ਬਹੁਤ ਕੰਮ ਆ, ਤੇ ਬੀਫ ਵੀ ਪ੍ਰੋਡਿਊਸ ਹੁੰਦਾ ਆ। ਲੋਕਾਂ ਦਾ ਮੇਨ ਇਹੀ ਕੰਮਕਾਰ ਆ ਜਿਹੜੇ ਬਾਹਰ ਰਹਿੰਦੇ ਆ ਸਿਟੀਜ਼ ਤੋਂ। ਆਹ ਦੇਖੋ, ਇੱਕ ਪੰਪ ਜੈਕ ਲੱਗਾ ਹੋਇਆ। ਇੱਦਾਂ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਲੱਗੇ ਹੋਏ ਆ। ਇਹਦੇ ਨਾਲ ਜਿਹੜਾ ਕਰੂਡ ਆਇਲ ਆ ਉਹ ਜ਼ਮੀਨ 'ਚੋਂ ਕੱਢ ਰਹੇ ਆ। ਇੱਥੋਂ ਫਿਰ ਇਹ ਛੋਟੇ ਟੈਂਕਾਂ 'ਚ ਸੇਵ ਹੋ ਜਾਂਦਾ। ਆਲੇ ਦੁਆਲੇ ਕਨੈਕਟ ਆ ਸਾਰੇ। ਇੱਧਰ ਵੀ ਦੇਖੋ, 1 2 3 ਮਤਲਬ ਦੂਰ ਤੱਕ ਤੁਹਾਨੂੰ ਕਾਫੀ ਦਿਖਣਗੇ ਇਦਾਂ ਦੇ ਲੱਗੇ ਹੋਏ ਪੰਪ ਜੈਕ। ਵੈਦਰ ਖਰਾਬ ਹੋ ਗਿਆ, ਫਿਰ ਸਨੋ ਪੈਣ ਲੱਗ ਗਈ ਹੈ।
ਕਾਫੀ ਤੇਜ਼ ਪੈਣ ਲੱਗ ਗਈ ਆ। ਆਪਾਂ ਪਹੁੰਚ ਗਏ ਮੈਡੀਸਨ ਹੈਡ। 10 ਕੁ ਮਿੰਟ ਹੋ ਗਿਆ, ਕਾਫੀ ਸਨੋ ਤੇਜ਼ ਪੈਣ ਲੱਗ ਗਈ ਹੈ। ਹਾਂਜੀ, ਆਪਾਂ ਰਜਾਈਨਾ ਕ੍ਰਾਸ ਕਰ ਰਹੇ ਹਾਂ ਤੇ ਆਪਾਂ ਨੂੰ 8-9 ਘੰਟੇ ਲੱਗ ਗਏ ਕੈਲਗਰੀ ਤੋਂ ਰਜਾਈਨਾ ਤੱਕ ਪਹੁੰਚਣ ਨੂੰ। ਹੁਣ ਆਪਾਂ ਵਿਨੀਪੈਗ ਵਾਲੇ ਪਾਸੇ ਨੂੰ ਜਾ ਰਹੇ ਹਾਂ। ਬੁੱਕ ਮੇਰੀ ਆਲਮੋਸਟ 3-3.5 ਘੰਟੇ ਦੀ ਬਚੀ ਆ। ਘੰਟੇ 1.5 ਘੰਟੇ ਤੱਕ ਫਿਰ ਟਰੱਕ ਸਟਾਪ ਦੇਖਦੇ ਹਾਂ, ਉੱਥੇ ਰੁਕਦੇ ਹਾਂ ਤੇ ਸ਼ਿਫਟ ਕਰਦੇ ਹਾਂ ਚੇਂਜ। ਪਿੱਛੇ ਆਪਾਂ ਨੂੰ ਸਨੋ ਮਿਲੀ ਸੀ ਮੈਡੀਸਨ ਹੈਡ ਤੋਂ ਅੱਗੇ, ਘੰਟਾ 1.5 ਘੰਟਾ ਕਾਫੀ ਸਨੋ ਮਿਲੀ। ਬਟ ਹੁਣ ਵੈਦਰ ਬਿਲਕੁਲ ਓਕੇ ਆ, ਸਾਫ ਸੁਥਰਾ ਵੈਦਰ ਆ ਬਿਲਕੁਲ। ਆਪਣਾ ਅਲਬਰਟਾ ਤੋਂ ਟੋਰਾਂਟੋ ਦਾ 2 ਘੰਟੇ ਦਾ ਟਾਈਮ ਡਿਫਰੈਂਸ ਆ। ਟੋਰਾਂਟੋ 'ਚ ਇਸ ਟਾਈਮ ਵੱਜੇ ਆ 10:30 ਤੇ ਅਲਬਰਟਾ 'ਚ ਵੱਜੇ ਆ 8:30 ਤੇ ਆਪਾਂ ਹੁਣ ਰਾਈਟ ਨੂੰ ਹੈਗੇ ਆ ਸਸਕੈਚੁਅਨ, ਇੱਥੇ ਵੱਜੇ ਆ 9:30 ਤੇ ਆਪਣਾ ਪਹਿਲਾ ਟਾਈਮ ਜ਼ੋਨ ਚੇਂਜ ਹੋਇਆ ਸੀ ਜਦੋਂ ਆਪਾਂ ਸਸਕੈਚੁਅਨ 'ਚ ਐਂਟਰ ਹੋਏ ਆ। ਤੇ ਹੁਣ ਅੱਗੇ ਆਪਾਂ ਜਦੋਂ ontario 'ਚ ਐਂਟਰ ਹੋਣਾ ਫਿਰ ਆਪਣਾ ਟਾਈਮ ਜ਼ੋਨ ਹੋ ਜਾਣਾ ਟੋਰਾਂਟੋ ਵਾਲਾ। ਮਤਲਬ ਫਿਰ ਆਪਾਂ ਸੇਮ ਟਾਈਮ ਜ਼ੋਨ 'ਚ ਚਲੇ ਜਾਣਾ ਟੋਰਾਂਟੋ ਵਾਲੇ 'ਚ। ਹੁਣ ਆਪਾਂ 1 ਘੰਟਾ ਪਿੱਛੇ ਚੱਲ ਰਹੇ ਹਾਂ ਟੋਰਾਂਟੋ ਨਾਲੋਂ। ਸਵੇਰੇ ਆਪਾਂ ਕੈਲਗਰੀ ਸੀ ਜਦੋਂ, ਉਦੋਂ ਆਪਾਂ 2 ਘੰਟੇ ਪਿੱਛੇ ਸੀ ਟੋਰਾਂਟੋ ਨਾਲੋਂ। ਹਾਂਜੀ, ਗੁੱਡ ਮਾਰਨਿੰਗ ਜੀ। ਆਪਾਂ ਪਹੁੰਚ ਗਿਆ ਇਗਨੀਸ, ontario 'ਚ ਐਂਟਰ ਹੋ ਗਿਆ ਸੀ ਆਪਾਂ ਰਾਤੀ ਤੇ ਆਪਣਾ 16 ਕੁ ਘੰਟੇ ਦਾ ਸਫ਼ਰ ਰਹਿ ਗਿਆ ਟੋਰਾਂਟੋ ਤੱਕ। ਹੁਣ ਆਪਾਂ ਸ਼ਿਫਟ ਚੇਂਜ ਕੀਤੀ ਆ ਤੇ ਮੈਂ ਕਰਨ ਲੱਗਿਆ ਡਰਾਈਵ। ਇਹ ਬਾਈ ਪਤਾ ਨਹੀਂ ਕੀ ਕਰੀ ਜਾਂਦਾ ਆ। ਪਹਿਲਾਂ ਚੰਗਾ ਭਲਾ 100 ਤੇ ਤੁਰਿਆ ਸੀ, ਹੁਣ ਪਤਾ ਨਹੀਂ ਫੋਨ ਤੇ ਲੱਗ ਗਿਆ ਕੀ ਕਰੀ ਜਾਂਦਾ। ਕਦੀ ਹੌਲੀ ਹੋ ਜਾਂਦਾ, ਕਦੀ ਤੇਜ਼। ਜਦੋਂ ਪਾਸਿੰਗ ਲੇਨ ਆਉਂਦੀ ਆ ਉਦੋਂ ਤੇਜ਼ ਕਰ ਲੈਂਦਾ ਆ, ਫੇਰ ਹੌਲੀ ਹੋ ਜਾਂਦਾ। ਹੁਣ ਆਪਾਂ ਨੂੰ ਨਾਰਥ ਵੇ ਤੱਕ ਸਾਰਾ ਇਦਾਂ ਸਿੰਗਲ ਹਾਈਵੇ ਹੀ ਆਉਣਾ ਆ। ਟਰੱਕ ਸਟਾਪ ਵੀ ਬਹੁਤ ਘੱਟ ਆਉਂਦੇ ਆ, ਨਾ ਕੋਈ ਰੁਕਣ ਨੂੰ ਜਗ੍ਹਾ ਆਉਂਦੀ ਆ, ਨਾ ਕੋਈ ਟਿਮ ਹਾਰਟਨ। ਮਤਲਬ ਆਉਂਦੇ ਟਿਮ ਹਾਰਟਨ ਬਹੁਤ ਦੂਰ ਆਉਂਦੇ ਆ। ਹੁਣ ਜਿੱਦਾਂ ਆਪਾਂ ਨੂੰ ਥੰਡਰ ਵੇ ਜਾ ਕੇ ਟਿਮ ਹਾਰਟਨ ਆਉਣਾ ਆਲਮੋਸਟ 1.5-2 ਘੰਟੇ ਤੱਕ। ਉੱਥੋਂ ਜਾ ਕੇ ਚਾਹ ਕੌਫੀ ਲੈਂਦੇ ਆ, ਨਹੀਂ ਤਾਂ ਸਾਰਾ ਇੱਦਾਂ ਜੰਗਲ ਹੀ ਆਉਂਦਾ। ਛੋਟੇ ਛੋਟੇ ਪਿੰਡ ਆਉਂਦੇ ਕਿਤੇ ਕਿਤੇ, ਬਟ ਰੁਕਣ ਨੂੰ ਜਗ੍ਹਾ ਬਹੁਤ ਘੱਟ ਆ ਟਰੱਕਾਂ ਲਈ। ਇਦਾਂ ਦੇ ਛੋਟੇ ਛੋਟੇ ਪਿੰਡ ਹੀ ਆਉਂਦੇ ਆ ਸਾਰੇ ਹਾਈਵੇ ਤੇ। 1-2 ਗੈਸ ਸਟੇਸ਼ਨ, 1-2 ਸਟੋਰ ਛੋਟੇ ਛੋਟੇ। ਆਪਾਂ ਪਹੁੰਚ ਗਏ ਨਿਪੀਗਨ। ਇੱਥੇ ਰੁਕਦੇ ਆਪਾਂ ਪੈਟਰੋ ਪਾਸ ਤੇ, ਨਾਲ ਹੀ ਉਹਦੇ ਟਿਮ ਹਾਰਟਨ। ਕੋਈ ਚਾਹ ਕਾਫੀ ਪੀਨੇ, ਕਿਉਂਕਿ ਆਪਾਂ ਨੂੰ 2-3 ਘੰਟੇ ਹੋ ਗਏ ਚੱਲਿਆਂ ਨੂੰ ਤੇ ਕੋਈ ਟਿਮ ਹਾਰਟਨ ਨਹੀਂ ਆਇਆ ਪਿੱਛੇ, ਕਿਉਂਕਿ ਥੰਡਰ ਵੇ ਤੋਂ ਵੀ ਆਪਾਂ ਬਾਹਰ ਆ ਗਏ। ਹੁਣ ਇੱਥੇ ਰੁਕਦੇ ਆ ਤੇ ਲੈਨੇ ਚਾਹ ਕਾਫੀ ਕੋਈ। ਉਹ ਆ ਜਾ ਨਿਕਲ।
ਉਹ ਸਾਹਮਣੇ ਖਾਲੀ ਪਾਰਕਿੰਗ ਵੈਸੇ ਹੈਗੀ ਆ ਕੱਚੀ ਓਵਰਫਲੋ, ਉਧਰ ਵੀ ਲਾ ਸਕਦੇ ਸੀ ਆਪਾਂ ਟਰੱਕ, ਬਟ ਆਪਾਂ ਦੇਖੀ ਨਹੀਂ ਪਹਿਲਾਂ। ਸਾਹਮਣੇ ਇੱਕ ਪੰਜਾਬੀ ਢਾਬਾ ਵੀ ਹੈਗਾ ਆ, ਪਤਾ ਨਹੀਂ ਹੁਣ ਕਿਵੇਂ ਦਾ ਫੂਡ ਹੋਊਗਾ ਇਹਨਾਂ ਦਾ, ਬਟ ਆਪਾਂ ਤਾਂ ਚਾਹ ਲੈਣੀ, ਫਿਰ ਆਪਾਂ ਚੱਲਦੇ ਟਿਮ ਹਾਰਟਨ ਤੇ ਹੀ। ਹੈਗੇ ਇਸ ਟਾਈਮ ਨਿਪੀਗਨ, ontario ਦੇ ਵਿੱਚ, ਕਾਫੀ ਨਾਰਥ ਚ ਸਿਟੀ ਪੈਂਦੀ ਹੈ ਇਹ, ਬਟ ਇੱਥੇ ਟਿਮ ਹਾਰਟਨ ਤੇ ਆਪਣੇ ਪੰਜਾਬੀ ਮੁੰਡੇ ਕੁੜੀਆਂ ਕੰਮ ਕਰ ਰਹੇ ਆ। ਮਤਲਬ ਕਿ ਕੈਨੇਡਾ ਜਿੱਥੇ ਈਸਟ ਤੋਂ ਵੈਸਟ ਤੱਕ ਜਿੱਥੇ ਮਰਜੀ ਚਲੇ ਜਾਓ, ਤੁਹਾਨੂੰ ਟਿਮ ਤੇ ਆਪਣੇ ਬੰਦੇ ਮਿਲ ਹੀ ਜਾਣਗੇ। ਇੱਥੋਂ ਆਪਾਂ ਲੈਣ ਲੱਗੇ ਆ 11 ਹਾਈਵੇ, ਕਿਉਂਕਿ ਆਪਾਂ ਕੋਕਰੇਨ ਵਾਲੇ ਪਾਸੇ ਦੀ ਜਾਣਾ। ਵੈਸੇ 17 ਵੀ ਚਲ ਜਾਂਦਾ ਸੱਡਬਰੀ, ਬਟ ਆਪਾਂ ਕੋਕਰੇਨ ਵਾਲੇ ਪਾਸੇ ਦੀ ਜਾਣਾ। ਆਪਾਂ ਇੱਥੋਂ 11 ਲੈਣ ਲੱਗੇ ਹਾਈਵੇ। ਆਪਣੇ ਲੈਫਟ ਸਾਈਡ ਤੇ ਲੇਕ ਦੇਖੋ ਕਿੰਨੀ ਸੋਹਣੀ ਆ, ਬੜਾ ਵਧੀਆ ਵਿਊ ਆ ਇੱਥੇ। ਇਹ ਨਿਪੀਗਨ ਜਦੋਂ ਆਪਾਂ ਕ੍ਰਾਸ ਕਰਦੇ ਉਸ ਤੋਂ ਬਾਅਦ ਆਉਂਦੀ ਆਪਣੇ ਲੈਫਟ ਸਾਈਡ ਤੇ ਲੇਕ। ਆਪਾਂ ontario ਤੋਂ ਨਾਰਥ ਚ ਆਉਂਦੇ ਆ, ਇਦਾਂ ਦੀਆਂ ਛੋਟੀਆਂ ਛੋਟੀਆਂ ਲੇਕਾਂ ਬਹੁਤ ਆ। ਮਤਲਬ ਹਰੇਕ 15-20 ਮੀਲਾਂ ਤੇ ਤੁਹਾਨੂੰ ਇਦਾਂ ਦੀ ਛੋਟੀ ਛੋਟੀਆਂ ਲੇਕ ਦਿਖ ਜਾਂਦੀਆਂ। ਇਹ ਵਿੰਟਰ ਚ ਤਾਂ ਵੈਸੇ ਜੰਮ ਜਾਂਦੀਆਂ, ਹਾਲੇ ਟੈਂਪਰੇਚਰ ਕੁਛ ਜ਼ਿਆਦਾ ਡਾਊਨ ਨਹੀਂ ਹੈਗਾ ਉਹਦੇ ਕਰਕੇ ਹਾਲੇ ਠੀਕ ਆ, ਨਹੀਂ ਤਾਂ ਇਹ ਵਿੰਟਰ ਚ ਬਿਲਕੁਲ ਜੰਮ ਜਾਂਦੀਆਂ। ਆ ਸਾਰੀ ਲੇਕ ਜੰਮੀ ਪਈ ਆ। ਰਾਤ ਨੂੰ ਹਾਈਵੇ ਦੇਖੋ ਕਿੰਨਾ ਡਰਾਵਣਾ ਇਹ। ਪਿਛਲੇ 2 ਘੰਟਿਆਂ ਤੋਂ ਜਦੋਂ ਦਾ ਮੈਂ ਲੌਂਗ ਲੈਕ ਕ੍ਰਾਸ ਕੀਤਾ, ਕੋਈ ਛੋਟਾ ਜਿਹਾ ਟਾਊਨ ਵੀ ਨਹੀਂ ਆਇਆ, ਨਾ ਕੋਈ ਟਰੱਕ ਸਟਾਪ, ਨਾ ਕੋਈ ਰੈਸਟ ਏਰੀਆ। 1.5 ਘੰਟੇ ਤੋਂ ਫੋਨ ਦਾ ਨੈਟਵਰਕ ਵੀ ਨਹੀਂ ਆ ਰਿਹਾ ਟੋਟਲੀ, SOS ਆਈ ਜਾਂਦਾ ਫੋਨ ਤੇ। ਇੰਟਰਨੈਟ ਤਾਂ ਕੀ ਚੱਲਣਾ, ਕਾਲ ਵੀ ਨਹੀਂ ਆ ਰਹੀ ਕੋਈ। ਇਦਾਂ ਟਰੱਕਾਂ ਵਾਲੇ ਲਾਈਨ ਬਣਾ ਕੇ ਤੁਰੇ ਰਹਿੰਦੇ ਰਾਤ ਨੂੰ, ਕਿਉਂਕਿ ਇੱਥੇ ਮੂਸ ਦੀ ਵਾਰਨਿੰਗ ਬਹੁਤ ਜ਼ਿਆਦਾ ਹੈ ਹਾਈਵੇ ਤੇ, ਮੂਸ ਬਹੁਤ ਨਿਕਲਦੇ ਰਾਤ ਨੂੰ। ਇਹ ਤਾਂ ਹਾਈਵੇ ਵੈਸੇ ਹੀ ਬਹੁਤ ਡਰਾਵਣਾ, ਜੇ ਇੱਥੇ ਵੈਦਰ ਗੰਦਾ ਹੋਵੇ, ਸਨੋ ਪੈਂਦੀ ਹੋਵੇ ਤਾਂ ਹੋਰ ਵੀ ਖਤਰਨਾਕ ਹੋ ਜਾਂਦਾ। ਡਰਾਈਵ ਕਰਨਾ ਬਹੁਤ ਔਖਾ ਹੋ ਜਾਂਦਾ ਇੱਥੇ, ਕਿਉਂਕਿ ਹੈ ਵੀ ਸਿੰਗਲ ਹਾਈਵੇ ਸਾਰਾ ਇਹ, ਤੇ ਰਾਤ ਨੂੰ ਡਰਾਈਵ ਕਰਨਾ ਇੱਥੇ ਬਹੁਤ ਔਖਾ ਵਿੰਟਰ 'ਚ। ਇੱਥੇ ਡਰਾਈਵ ਕਰਦਿਆਂ ਬਹੁਤ ਅਲਰਟ ਰਹਿਣਾ ਪੈਂਦਾ, ਕਿਉਂਕਿ ਇੱਕ ਤਾਂ ਮੋੜ ਘੇੜ ਬਹੁਤ ਆ, ਕਦੀ ਰੋਡ ਇੱਧਰ ਘੁੰਮ ਜਾਂਦਾ, ਕਦੀ ਉੱਧਰ ਘੁੰਮ ਜਾਂਦਾ, ਤੇ ਮੂਸ ਜਿਹੜਾ ਨਿਕਲਦਾ ਰਾਤ ਨੂੰ ਉਹ ਲਾਈਟ ਵੱਲ ਨੂੰ ਭੱਜਦਾ ਆ, ਇੱਕਦਮ ਅੱਗੇ ਆ ਜਾਂਦਾ। ਇਸ ਕਰਕੇ ਬਿਲਕੁਲ ਅਲਰਟ ਹੋ ਕੇ ਟਰੱਕ ਚਲਾਉਣਾ ਪੈਂਦਾ। ਦੋ 2.5 ਘੰਟੇ ਬਾਅਦ ਕੋਈ ਪਿੰਡ ਦੇਖਣ ਨੂੰ ਮਿਲਿਆ। ਆਪਾਂ ਪਹੁੰਚ ਗਏ ਹਾਂ ਹਰਸਟ, ਤੇ ਫੋਨ ਦਾ ਨੈਟਵਰਕ ਵੀ ਆ ਗਿਆ। 1.5-2 ਘੰਟੇ ਬਾਅਦ ਨੈਟਵਰਕ ਆਇਆ। ਤੇ ਆਪਾਂ ਜਦੋਂ ਵੀ ਇੱਥੇ ਕਿਸੇ ਪਿੰਡ ਚੋਂ ਲੰਘਦੇ ਆ, ਇੱਥੇ ਸਪੀਡ ਲਿਮਿਟ ਘੱਟ ਹੁੰਦੀ, ਲਿਮਿਟ ਲਿਖੀ ਆ, ਉਹਨੇ ਤੇ ਹੀ ਡਰਾਈਵ ਕਰੋ, ਕਿਉਂਕਿ ਰਾਤ ਨੂੰ OPP ਵਾਲੇ ਬਹੁਤ ਖੜੇ ਹੁੰਦੇ ਇੱਥੇ। ਆਪਣੇ ਫੋਨ ਦਾ ਹੁਣੀ 10-15 ਮਿੰਟ ਪਹਿਲਾਂ ਨੈਟਵਰਕ ਆਇਆ, ਤੇ ਮੈਂ ਚੈੱਕ ਕੀਤਾ ਵੈਦਰ, ਆਪਾਂ ਨੂੰ ਅੱਗੇ ਸਨੋ ਸਟਾਰਮ ਮਿਲੂਗਾ। 2-3 ਘੰਟੇ ਤੱਕ ਆਪਾਂ ਨੂੰ ਸਨੋ ਮਿਲੂਗੀ।
ਜਿਹੜੇ ਵੀ ਡਰਾਈਵਰ ਵਿੰਟਰ 'ਚ ਚੱਲਦੇ ਆਪਣੇ ਫੋਨ 'ਚ 2 ਐਪਾਂ ਜ਼ਰੂਰ ਰੱਖੋ, ਵੈਦਰ ਚੈਨਲ ਤੇ ਵੈਦਰ ਰਡਾਰ। ਮੈਂ ਵੀ ਇਹੀ ਯੂਜ਼ ਕਰਦਾ, ਇਹ ਤੋਂ ਆਪਾਂ ਨੂੰ ਆਈਡੀਆ ਹੋ ਜਾਂਦਾ ਆਪਾਂ ਨੂੰ ਕਿੱਥੇ ਵੈਦਰ ਗੰਦਾ ਮਿਲਣੇ ਵਾਲਾ। ਚਲੋ ਬਾਕੀ ਹੁਣ ਅੱਗੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ ਅੱਗੇ। ਆਪਾਂ ਵਿੰਡਸ਼ੀਲਡ ਵਾਸ਼ਰ ਪਾਉਣ ਵਾਲਾ ਹੋਇਆ ਸੀ, ਕਿਉਂਕਿ ਆਪਾਂ ਉਦੋਂ ਯਾਰਡ ਤੋਂ ਤੁਰਨ ਲੱਗੇ ਪਾਇਆ ਸੀ, ਤੇ ਸਨੋ ਕਰਕੇ ਆਪਾਂ ਨੂੰ ਹੁਣ ਅੱਗੇ ਆਪਾਂ ਨੂੰ ਕਿਤੇ ਜਗ੍ਹਾ ਨਹੀਂ ਮਿਲਣੀ ਰੁਕਣ ਨੂੰ, ਜੇ ਬਾਈ ਚਾਂਸ ਮੁੱਕ ਗਿਆ। ਇਸ ਕਰਕੇ ਆਪਾਂ ਇੱਥੇ ਫੁੱਲ ਕਰ ਲੈਂਦੇ ਹਾਂ। ਤੇ ਆਪਣੇ ਕੋਲ 2-3 ਗੈਲਨਾਂ ਵਿੰਡਸ਼ੀਲਡ ਵਾਸ਼ਰ ਦੀਆਂ ਜ਼ਰੂਰ ਰੱਖੋ, ਤੇ ਇੱਕ ਪੇਅਰ ਆਪਣੇ ਵਾਈਪਰਾਂ ਦੇ ਬਲੇਡ ਦਾ ਜ਼ਰੂਰ ਰੱਖੋ, ਕਿਉਂਕਿ ਕਈ ਵਾਰ ਰਸਤੇ 'ਚ ਆਪਾਂ ਨੂੰ ਪ੍ਰੋਬਲਮ ਆ ਜਾਂਦੀ ਹੈ, ਆਪਣੇ ਵਾਈਪਰ ਟੁੱਟ ਜਾਂਦੇ, ਫਿਰ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ। ਹਾਂਜੀ, ਆਪਾਂ ਹੈਗੇ ਕੈਪੂਸ ਕੇਸਿੰਗ ਵਾਲੇ ਫਲਾਈਂਗ ਜੇ ਤੇ ਆਪਾਂ ਤੇਲ ਪਵਾ ਲਿਆ ਇੱਥੇ, ਤੇ ਸਨੋ ਆਲਰੇਡੀ ਸਟਾਰਟ ਹੋ ਗਈ ਆ। ਤੇ ਦੂਜੇ ਪਾਸੇ ਆਉਣ ਵਾਲੇ ਡਰਾਈਵਰ ਤੋਂ ਮੈਂ ਇੱਥੇ ਪੁੱਛਿਆ, ਉਹਨੇ ਦੱਸਿਆ ਵੀ ਕਾਫੀ ਵੈਦਰ ਅੱਗੇ ਖਰਾਬ ਆ, ਫ੍ਰੀਜ਼ਿੰਗ ਰੇਨ ਵੀ ਆ ਸ਼ਾਇਦ ਅੱਗੇ। ਤੇ ਮੇਰਾ ਕੋ ਡਰਾਈਵਰ ਅੰਦਰ ਗਿਆ ਹੋਇਆ ਵਾਸ਼ਰੂਮ, ਤੇ ਉਹ ਕਰੂਗਾ ਇੱਥੋਂ ਡਰਾਈਵ। ਚਲੋ ਫਿਰ ਚੱਲਦੇ ਆ ਅੱਗੇ ਤੇ ਦੇਖਦੇ ਆ ਕੀ ਮਾਹੌਲ ਅੱਗੇ। ਆਪਾਂ ਹੈਗੇ ਇਸ ਟਾਈਮ ਇੱਥੇ, ਤੇ ਆਪਾਂ ਨੂੰ ਅੱਗੇ ਸਾਰਾ ਇਹ ਸਟਾਰਮ ਹੀ ਆ, ਆਲ ਦਾ ਵੇ ਟੋਰਾਂਟੋ ਤੱਕ ਆਪਾਂ ਨੂੰ ਸਟਾਰਮ ਹੀ ਮਿਲੂਗਾ, ਮਤਲਬ ਕਿ ਅੱਗੇ ਵੈਦਰ ਕਾਫੀ ਖਰਾਬ ਆ। ਚਲੋ ਕੋਈ ਨਾ, ਦੇਖਦੇ ਆ ਫਿਰ ਕੀ ਬਣਦਾ ਅੱਗੇ ਜਾ ਕੇ। ਟ੍ਰਿਪ ਹੋ ਗਿਆ ਡਨ, ਤੇ ਮਿਲਦੇ ਆ ਕਿਸੇ ਨਵੇਂ ਟ੍ਰਿਪ ਤੇ। ਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਆ ਫਿਰ ਨਵੀਂ ਵੀਡੀਓ 'ਚ।